ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ। ਕੱਲ੍ਹ ਅਸੀਂ US ਦੀ ਕੈਪੀਟਲ ਵਾਸ਼ਿੰਗਟਨ DC ਤੋਂ ਕੁਝ ਵੱਡੀ ਹੈਡਲਾਈਨਸ ਹੈਪਨਿੰਗਸ ਤੁਹਾਡੇ ਨਾਲ ਸ਼ੇਅਰ ਕੀਤੀਆਂ। ਬਟ ਯੂ ਕੈਨ ਆਰਗਿਊ ਕਰ ਸਕਦੇ ਹੋ ਕਿ ਕੱਲ੍ਹ ਸਭ ਤੋਂ ਵੱਡੀ ਜੋ ਹੈਪਨਿੰਗ ਕੈਪੀਟਲ ਹਿੱਲ ਦੇ ਵਿੱਚ ਹੋਈ ਸੀ ਉਹ ਇੱਕ ਕੰਗਰੈਸ਼ਨਲ ਹੀਅਰਿੰਗ ਗਨ ਵਾਇਲੈਂਸ ਉੱਤੇ। ਥੋੜ੍ਹੀ ਜਿਹੀ ਇਹਦੇ ਬਾਰੇ ਜਾਣਕਾਰੀ ਅਸੀਂ ਕੱਲ੍ਹ ਸ਼ੇਅਰ ਕੀਤੀ, ਬਟ ਅੱਜ ਮੈਂ ਇਹਦੇ ਬਾਰੇ ਇਨ ਡੈਪਥ ਤੁਹਾਡੇ ਨਾਲ ਡਿਸਕਸ਼ਨ ਕਰਨਾ ਚਾਹੁੰਦੀ, ਬਿਕਾਜ਼ ਅੱਜ ਦੀ ਡੇਟ ਦੇ ਵਿੱਚ ਗਨ ਵਾਇਲੈਂਸ ਨੂੰ ਲੈ ਕੇ ਯੂਨਾਈਟਿਡ ਸਟੇਟਸ ਦੇ ਵਿੱਚ ਸ਼ਾਇਦ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ ਹੈ। ਆਫ ਕੋਰਸ ਹੈਡਲਾਈਨਸ ਇਨਫਲੇਸ਼ਨ, ਗੈਸ ਪ੍ਰਾਈਸਿਸ, ਮਹਿੰਗਾਈ ਤੇ ਰੋਜ਼ ਸਾਨੂੰ ਸੁਣਨ ਨੂੰ ਮਿਲਦੀ ਹੈ, ਬਟ ਜਿਸ ਤਰ੍ਹਾਂ ਦਾ ਅਤਿਆਚਾਰ ਲੋਕਲ ਕਮਿਊਨਿਟੀਜ਼ ਉੱਤੇ ਬੰਦੂਕਾਂ ਕਰਕੇ ਇਸ ਵੇਲੇ ਹੋ ਰਿਹਾ ਹੈ, ਉਹਨੂੰ ਲੈ ਕੇ ਲਾਅ ਮੇਕਰਸ ਨੇ ਇੱਕ ਕੰਗਰੈਸ਼ਨਲ ਹੀਅਰਿੰਗ ਰੱਖੀ। ਇਸ ਹੀਅਰਿੰਗ ਦੇ ਵਿੱਚ ਕਾਫੀ ਇਮੋਸ਼ਨਲ ਟੈਸਟੀਮੋਨੀ ਹੋਈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਥੋੜ੍ਹੀ ਜਿਹੀ ਡੀਟੇਲਸ ਉਹਦੇ ਬਾਰੇ। ਬਟ ਅਗਰ ਅਸੀਂ ਹੈਡਲਾਈਨਸ ਨੂੰ ਦੇਖੀਏ, ਸਭ ਤੋਂ ਇੰਪੋਰਟੈਂਟ ਚੀਜ਼ ਅੱਜ ਸਵੇਰੇ ਇਹ ਪਤਾ ਲੱਗਿਆ ਕਿ ਇਨ ਹੀਅਰਿੰਗਸ ਤੋਂ ਬਾਅਦ ਹਾਊਸ ਆਫ ਰੈਪਰੈਜ਼ੈਂਟੇਟਿਵਸ ਨੇ ਇੱਕ ਗਨ ਕੰਟਰੋਲ ਪੈਕੇਜ ਪਾਸ ਕੀਤਾ। ਤੁਸੀਂ ਹੈਡਲਾਈਨਸ ਵੀ ਵੇਖ ਸਕਦੇ ਹੋ ਕਿ ਇਸ ਪੈਕੇਜ ਦੇ ਵਿੱਚ ਕੀ ਕੁਛ ਇਨਕਲੂਡਡ ਸੀਗਾ, ਉਹਦੇ ਬਾਰੇ ਮੈਂ ਤੁਹਾਨੂੰ ਹੋਰ ਜਾਣਕਾਰੀ ਦਿੰਦੀ ਹਾਂ। ਬਟ ਜੋ ਟੈਸਟੀਮੋਨੀ ਸੀਗੀ, ਜੋ ਕੱਲ੍ਹ ਕੰਗਰੈਸ਼ਨਲ ਹੀਅਰਿੰਗ ਦੇ ਵਿੱਚ ਵਿਕਟਮਸ, ਖਾਸ ਕਰਕੇ ਜਿਸ ਤਰ੍ਹਾਂ ਐਲੀਮੈਂਟਰੀ ਸਕੂਲ ਯੂਵਾਲਡੀ ਟੈਕਸਿਸ ਦੇ ਵਿੱਚ ਉਨ ਪਰਿਵਾਰਾਂ ਦੀ ਕੁਛ ਟੈਸਟੀਮੋਨੀਜ਼, ਉਨ ਵਿਕਟਮਸ ਦੀ ਟੈਸਟੀਮੋਨੀਜ਼, ਬਫਲੋ ਦੇ ਵਿੱਚ ਜੋ ਮਾਸ ਸ਼ੂਟਿੰਗ ਹੋਈ ਹੈ ਉਨ ਪਰਿਵਾਰਾਂ ਦੀ ਕੁਛ ਟੈਸਟੀਮੋਨੀਜ਼, ਉਹਨਾਂ ਦੇ ਵਿੱਚ ਇੱਕ ਇਹੋ ਜਿਹੀ ਅਸੀਂ ਕਹਿ ਸਕਦੇ ਹਾਂ ਡੈਸਪਰੇਟ ਪਲੀ ਸੀਗੀ ਲਾਅ ਮੇਕਰਸ ਲਈ ਕਿ ਤੁਸੀਂ ਕੁਛ ਨਾ ਕੁਛ ਜ਼ਰੂਰ ਪਾਸ ਕਰੋ। ਇਨਫੈਕਟ ਇਹਦੇ ਵਿੱਚ ਪੇਰੈਂਟਸ ਉਨ ਬੱਚਿਆਂ ਦੇ ਵੀ ਸੀਗੇ ਜੋ ਮਾਰੇ ਗਏ ਐਲੀਮੈਂਟਰੀ ਸਕੂਲ ਦੀ ਸ਼ੂਟਿੰਗ ਦੇ ਵਿੱਚ। ਇੱਕ ਵਿਕਟਮ 11 ਸਾਲ ਦੀ ਲੜਕੀ ਨੇ ਵੀ ਟੈਸਟੀਮੋਨੀ ਦਿੱਤੀ ਕਿ ਕਿਸ ਤਰ੍ਹਾਂ ਜਦੋਂ ਉਹਦੀ ਇੱਕ ਦੋਸਤ ਨੂੰ ਗੋਲੀ ਵੱਜੀ, ਉਹਦੀ ਦੋਸਤ ਮਰ ਗਈ, ਉਹਨੇ ਉਸ ਦੋਸਤ ਦਾ ਖੂਨ ਆਪਣੇ ਉੱਤੇ ਲਾ ਕੇ ਆਪਣੇ ਆਪ ਨੂੰ ਲੁਕੋਇਆ ਤਾਂ ਕਿ ਗਨਮੈਨ ਉਹਦੇ ਉੱਤੇ ਨਾ ਵਾਰ ਕਰੇ। ਇਹੋ ਜਿਹੀ ਚੀਜ਼ਾਂ ਕੱਲ੍ਹ ਸੁਣਨ ਨੂੰ ਮਿਲੀਆਂ। ਤੁਸੀਂ ਸਕਰੀਨ 'ਤੇ ਵੇਖ ਸਕਦੇ ਹੋ ਜ਼ੂਮ ਰਾਹੀਂ ਇੱਕ ਕਪਲ ਜਿਨ੍ਹਾਂ ਦੀ ਬੇਟੀ ਮਾਰੀ ਗਈ ਸੀ, ਵਾਂਸ ਅਗੇਨ ਬੈਗ ਕਰ ਰਹੇ ਸੀ ਲਾਅ ਮੇਕਰਸ ਨੂੰ ਕਿ ਪਲੀਜ਼ ਤੁਸੀਂ ਕੁਛ ਨਾ ਕੁਛ ਕਰੋ ਇਸ ਗਨ ਵਾਇਲੈਂਸ ਨੂੰ ਲੈ ਕੇ। ਇੱਕ ਡਾਕਟਰ ਦੀ ਟੈਸਟੀਮੋਨੀ ਜੋ ਕਿ ਯੂਵਾਲਡੀ ਟੈਕਸਿਸ ਦੇ ਵਿੱਚ ਹਸਪੀਟਲ ਦੇ ਵਿੱਚ ਉਨ ਇਨਕਮਿੰਗ ਵਿਕਟਮਸ ਨੂੰ ਟਰੀਟ ਕਰ ਰਿਹਾ ਸੀ, ਜੋ ਇਸ ਸਕੂਲ ਸ਼ੂਟਿੰਗ ਤੋਂ ਉਹਦੇ ਕੋਲ ਆ ਰਹੇ ਸੀ। ਪੀਡੀਆਟ੍ਰੀਸ਼ਨ, ਉਹ ਖੁਦ ਇਸ ਕਮਿਊਨਿਟੀ ਦਾ ਇੱਕ ਮੈਂਬਰ ਸੀ, ਖੁਦ ਜਦੋਂ ਉਹ ਛੋਟਾ ਸੀ ਇਸ ਐਲੀਮੈਂਟਰੀ ਸਕੂਲ ਦੇ ਵਿੱਚ ਉਹ ਸਟੂਡੈਂਟ ਰਿਹਾ। ਇਸ ਡਾਕਟਰ ਦੀ ਟੈਸਟੀਮੋਨੀ ਦੇ ਵਿੱਚ ਉਹਨੇ ਕਿਹਾ ਕਿ ਜੋ ਇਹ ਬੰਦੂਕ ਸੀਗੀ ਜੋ ਇਸਤੇਮਾਲ ਕੀਤੀ ਗਈ ਸੀ, ਜੋ ਅਸੌਲਟ ਰਾਈਫਲ AR-15 ਸਪੈਸੀਫਿਕਲੀ ਯੂਜ਼ ਕੀਤਾ ਗਿਆ ਸੀ ਇਸ ਸ਼ੂਟਿੰਗ ਦੇ ਵਿੱਚ, ਉਹ ਇੰਨਾ ਜ਼ਿਆਦਾ ਡਿਜ਼ਾਸਟਰਸ ਉਹਦਾ ਇੰਪੈਕਟ ਸੀਗਾ ਕਿ ਕੁਛ ਬੱਚਿਆਂ ਦਾ ਸਰੀਰ ਆਈਡੈਂਟੀਫਾਈ ਵੀ ਨਹੀਂ ਕੀਤਾ ਜਾ ਰਿਹਾ ਸੀ ਉਹਨਾਂ ਦੇ ਮਾਪਿਓ ਤੋਂ, ਕਿ ਉਹਨਾਂ ਦਾ ਸਰੀਰ ਛਿਦਰੇ ਛਿਦਰੇ ਹੋ ਗਏ ਸੀ। ਇਹੋ ਜਿਹੀ ਬੰਦੂਕਾਂ ਦੀ ਕੀ ਲੋੜ ਹੈਗੀ? ਇਸ ਚੀਜ਼ ਨੂੰ ਲੈ ਕੇ ਇੱਕ ਵਾਰੀ ਫਿਰ ਤੁਹਾਨੂੰ ਦੱਸਦੇ ਹਾਂ ਕਿ ਹਾਊਸ ਆਫ ਰੈਪਰੈਜ਼ੈਂਟੇਟਿਵਸ ਦੇ ਵਿੱਚ, ਜਿਹਦੇ ਵਿੱਚ ਇਸ ਵੇਲੇ ਡੈਮੋਕ੍ਰੈਟਿਕ ਮੈਜੋਰਿਟੀ ਹੈਗੀ, ਉਹਨਾਂ ਨੇ ਇੱਕ ਗਨ ਕੰਟਰੋਲ ਪੈਕੇਜ ਪਾਸ ਕੀਤਾ ਜਿਹਦੇ ਵਿੱਚ ਲਾਰਜਲੀ ਗਨ ਐਕਸੈਸ ਨੂੰ ਲਿਮਿਟ ਕਰਨ ਦੀ ਰਿਸਟ੍ਰਿਕਸ਼ਨਸ ਸੀਗੀਆਂ। ਆਫ ਕੋਰਸ ਅਗਰ ਤੁਹਾਨੂੰ ਇਸ ਕੰਟਰੀ ਦੀ ਪੋਲੀਟੀਕਲ ਸਿਸਟਮ ਦੇ ਬਾਰੇ ਜਾਣਕਾਰੀ ਜਾਂ ਫੈਮਿਲੀਅਰਿਟੀ ਹੈਗੀ, ਤੁਹਾਨੂੰ ਇਹ ਜ਼ਰੂਰ ਪਤਾ ਹੋਏਗਾ, ਜਸਟ ਬਿਕਾਜ਼ ਇਹ ਪੈਕੇਜ
US House of Representatives ਦੇ ਵਿੱਚ ਪਾਸ ਹੋਇਆ ਹੈ along party lines। ਸਾਰੇ ਡੈਮੋਕ੍ਰੈਟਸ ਨੇ ਇੱਕ ਤਰਫ ਵੋਟ ਪਾਈ ਇਸ ਪੈਕੇਜ ਨੂੰ ਅੱਗੇ ਵਧਾਉਣ ਲਈ, ਸਾਰੇ ਰਿਪਬਲਿਕਨਸ ਨੇ almost all of them ਦੂਜੇ ਪਾਸੇ ਵੋਟ ਪਾਈ ਇਸ ਪੈਕੇਜ ਨੂੰ ਰੋਕਣ ਲਈ। ਸੈਨੇਟ ਦੇ ਵਿੱਚ ਭਾਵੇਂ ਸੈਨੇਟ ਦੇ ਵਿੱਚ ਇੱਕ ਈਵਨ ਸਪਲਿਟ ਹੈ 50-50 ਡੈਮੋਕ੍ਰੈਟਸ ਰਿਪਬਲਿਕਨਸ ਦਾ, ਸੈਨੇਟ ਦੇ ਵਿੱਚ ਇਹ ਪੈਕੇਜ ਨਹੀਂ ਅੱਗੇ ਵੱਧ ਸਕਦਾ। there is no path forward ਬਿਕੋਜ਼ ਸੈਨੇਟ ਦੇ ਵਿੱਚ ਇਸ ਪੈਕੇਜ ਨੂੰ ਅੱਗੇ ਵਧਾਉਣ ਲਈ ਤਾਂ ਕਿ ਇਹ ਇੱਕ ਕਾਨੂੰਨ ਬਣ ਸਕੇ 60 ਵੋਟਸ ਦੀ ਲੋੜ ਹੋਣੀ ਹੈ ਤੇ ਇੱਕ ਵੀ ਰਿਪਬਲਿਕਨ ਸੈਨੇਟਰ ਇਸ ਪੈਕੇਜ ਲਈ ਵੋਟ ਕਰਨ ਲਈ ਤਿਆਰ ਨਹੀਂ ਹੈ। ਐਂਡ ਦਿਸ ਕਮਸ ਡਿਸਪਾਈਟ ਦ ਫੈਕਟ ਕਿ ਜ਼ਿਆਦਾਤਰ ਅਮਰੀਕਨਸ, ਤੁਸੀਂ ਵੇਖ ਸਕਦੇ ਹੋ ਅਗਲੀ ਹੈਡਲਾਈਨ ਦੇ ਵਿੱਚ, ਜ਼ਿਆਦਾਤਰ ਅਮਰੀਕਨਸ ਇਹੀ ਚਾਹੁੰਦੇ ਹੈ ਕਿ ਗਨ ਕੰਟਰੋਲ ਲੈਜਿਸਲੇਸ਼ਨ ਪਾਸ ਹੋਏ। not just Americans, I mean businesses want, and that's the next headline, ਤੁਸੀਂ ਦੇਖ ਸਕਦੇ ਹੋ ਕਿ Americans as well as businesses want that gun control restrictions ਨੂੰ ਪਾਸ ਕੀਤਾ ਜਾਏ। but once again ਸੈਨੇਟ ਦੇ ਵਿੱਚ ਇਸ ਚੀਜ਼ ਦੀ ਕੋਈ ਉਮੀਦ ਇਸ ਵੇਲੇ ਨਹੀਂ ਲੱਗਦੀ। ਕੁਝ ਸੈਨੇਟਰਸ ਨੇ ਇਹ ਜ਼ਰੂਰ ਕਿਹਾ ਹੈ ਕਿ ਅਸੀਂ ਥੋੜ੍ਹਾ ਜਿਹਾ ਹੋਰ ਟਾਈਮ ਰਿਕੁਐਸਟ ਕਰਦੇ ਹਾਂ ਇਸ ਗਨ ਕੰਟਰੋਲ ਪੈਕੇਜ ਨੂੰ ਅੰਡਰਸਟੈਂਡ ਕਰਨ ਲਈ ਕਿ ਕਿਸ ਤਰ੍ਹਾਂ ਕੋਈ ਕੰਪਰੋਮਾਈਜ਼ ਹੋ ਸਕਦਾ ਹੈ। but once again ਜਿਨ ਲੋਕਾਂ ਨੂੰ ਇਹ ਸੈਨੇਟਰਸ ਰਿਪਰੈਜ਼ੈਂਟ ਕਰਦੇ ਹੈ, ਜ਼ਿਆਦਾਤਰ ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਉਹ ਚਾਹੁੰਦੇ ਹੈ ਕਿ ਉਹਨਾਂ ਨੂੰ ਬੇਸਿਕ ਇੱਕ ਸੇਫਟੀ ਮਹਿਸੂਸ ਹੋਏ ਜਦੋਂ ਉਹਨਾਂ ਦੇ ਬੱਚੇ ਸਕੂਲ ਜਾਂਦੇ ਹੈ, ਜਦੋਂ ਉਹ ਗਰੋਸਰੀ ਸਟੋਰ ਜਾਂਦੇ ਹੈ, ਜਦੋਂ ਉਹ ਟ੍ਰੇਨ ਦੇ ਵਿੱਚ ਕੰਮ 'ਤੇ ਜਾਂਦੇ, ਜਦੋਂ ਉਹ ਕੰਮ 'ਤੇ ਜਾਂਦੇ ਹੈ। and you know even ਜੋ ਬਿਜ਼ਨੈਸਿਸ ਹਨ ਉਹ ਵੀ ਕਹਿ ਰਹੇ ਹੈ ਕਿ ਜੋ ਇਹ ਗਨ ਵਾਇਲੈਂਸ ਦਾ ਰਾਈਜ਼ ਹੈ ਇਹ ਸਾਡੇ ਬਿਜ਼ਨਸ ਨੂੰ ਇੰਪੈਕਟ ਕਰਦਾ ਹੈ। ਅਸੀਂ ਵੀ ਸਪੋਰਟ ਕਰਦੇ ਹਾਂ ਕਿ ਤੁਸੀਂ ਕੋਈ ਨਾ ਕੋਈ ਮੈਜਰਸ ਪਾਸ ਕਰੋ ਇਨ ਚੀਜ਼ਾਂ ਨੂੰ ਲੈ ਕੇ। ਸੋ ਵਾਟਸ ਸਟਾਪਿੰਗ ਰਿਪਬਲਿਕਨਸ ਜੋ ਕਿ ਇਹੋ ਜਿਹੇ ਗਨ ਕੰਟਰੋਲ ਲੈਜਿਸਲੇਸ਼ਨ ਦੇ ਖਿਲਾਫ ਇਕਜੁੱਟ ਹੋ ਕੇ ਖੜੇ ਹੁੰਦੇ, ਉਹਨਾਂ ਨੂੰ ਕੀ ਰੁਕਾਵਟ ਮਹਿਸੂਸ ਹੋ ਰਹੀ ਹੈ ਜਾਂ ਕੀ ਆਰਗੂਮੈਂਟ ਅਸੀਂ ਕਹਿ ਸਕਦੇ ਹਾਂ ਦੂਜੀ ਸਾਈਡ 'ਤੇ ਜ਼ਿਆਦਾਤਰ ਇਸਤੇਮਾਲ ਹੁੰਦਾ ਜਦੋਂ ਗਨ ਕੰਟਰੋਲ ਦੀ ਗੱਲ ਆਉਂਦੀ ਹੈ ਜਾਂ ਗਨ ਰਾਈਟਸ ਦੀ ਗੱਲ ਆਉਂਦੀ ਹੈ। ਇਸ ਮੁਲਕ ਦੇ ਵਿੱਚ ਜੋ ਸੈਕੰਡ ਅਮੈਂਡਮੈਂਟ ਹੈਗੀ ਉਹਨੂੰ ਬਾਰ-ਬਾਰ ਦੁਹਰਾਇਆ ਜਾਂਦਾ ਹੈ। ਇਸ ਮੁਲਕ ਦੇ ਵਿੱਚ ਸੈਕੰਡ ਅਮੈਂਡਮੈਂਟ ਤੁਹਾਡਾ ਕੌਨਸਟੀਟਿਊਸ਼ਨਲ ਹੱਕ ਤੁਹਾਨੂੰ ਗਾਰੰਟੀ ਕਰਦੀ ਹੈ ਦ ਰਾਈਟ ਟੂ ਬੇਅਰ ਆਰਮਸ, ਕਿ ਤੁਹਾਡੇ ਕੋਲ ਇੱਕ ਇੰਡੀਵਿਜੂਅਲ ਤੌਰ 'ਤੇ ਬੰਦੂਕ ਰੱਖਣ ਦਾ ਹੱਕ ਹੈਗਾ। But that's not true. In fact, ਜੋ ਸੈਕੰਡ ਅਮੈਂਡਮੈਂਟ ਵਾਲਾ ਇਹ ਆਰਗੂਮੈਂਟ ਹੈਗਾ ਉਹ ਵੀ ਅਗਰ ਮੈਂ ਸਿੰਪਲ ਲਫ਼ਜ਼ਾਂ ਨੂੰ ਇੱਥੇ ਇਸਤੇਮਾਲ ਕਰਾਂ ਗਲਤ ਹੈ। In fact, ਕਾਫੀ ਲੋਕਾਂ ਨੇ ਇਹ ਵੀ ਬਿਆਨ ਦਿੱਤਾ ਹੈ ਕਿ ਸੈਕੰਡ ਅਮੈਂਡਮੈਂਟ ਨੂੰ ਹਾਈਜੈਕ ਕੀਤਾ ਗਿਆ ਹੈ। ਆਈ ਹੈਵ ਅ ਸਟੇਟਮੈਂਟ ਆਈ ਵਾਂਟ ਟੂ ਸ਼ੋ ਯੂ। ਇਹ ਫਾਰਮਰ ਸੁਪਰੀਮ ਕੋਰਟ ਚੀਫ ਜਸਟਿਸ ਵਾਰਨ ਬਰਗਰ ਜੋ ਕਿ 90s ਦੇ ਵਿੱਚ ਚੀਫ ਜਸਟਿਸ ਸੀਗੇ ਸੁਪਰੀਮ ਕੋਰਟ ਦੇ, ਉਹਨਾਂ ਦੀ ਇਹ ਸਟੇਟਮੈਂਟ ਸਾਫ਼ ਤੌਰ 'ਤੇ ਦੱਸਦੀ ਹੈ ਕਿ ਸੈਕੰਡ ਅਮੈਂਡਮੈਂਟ ਕਿਸ ਇੰਟੈਂਸ਼ਨ ਦੇ ਨਾਲ ਰੱਖੀ ਗਈ ਸੀ। ਕਿ ਜਦੋਂ ਅਸੀਂ ਸੈਕੰਡ ਅਮੈਂਡਮੈਂਟ ਦੀ ਗੱਲ ਕਰਦੇ ਹਾਂ ਇਸ ਮੁਲਕ ਦੇ ਵਿੱਚ, ਮੈਂ ਤੁਹਾਨੂੰ ਸਟੇਟਮੈਂਟ ਪੜ੍ਹਦੀ ਹਾਂ। ਦ ਰੀਅਲ ਪਰਪਸ ਆਫ ਦ ਸੈਕੰਡ ਅਮੈਂਡਮੈਂਟ ਵਾਜ਼ ਟੂ ਇਨਸ਼ੋਰ ਦੈਟ ਸਟੇਟ ਆਰਮੀਜ਼, ਦ ਮਿਲਿਸ਼ੀਆ would be maintained for the defense of the state। ਜਦੋਂ ਇਹ ਮੁਲਕ ਬਣਿਆ ਸੀ, ਇਸ ਮੁਲਕ ਨੂੰ ਸਟੇਟ ਵਾਈਡ ਲੈਵਲ 'ਤੇ ਪ੍ਰੋਟੈਕਟ ਕਰਨ ਲਈ ਜੋ ਮਿਲਿਸ਼ੀਆਜ਼ ਬਣੀਆਂ ਸੀ ਉਹਨਾਂ ਨੂੰ ਸੈਕੰਡ ਅਮੈਂਡਮੈਂਟ ਗਾਰੰਟੀ ਕਰਦੀ ਹੈ ਦ ਰਾਈਟ ਟੂ ਬੇਅਰ ਆਰਮਸ, ਨਾ ਕਿ ਹਰ ਇੱਕ ਇੰਡੀਵਿਜੂਅਲ, ਹਰ ਇੱਕ ਸਿਟੀਜ਼ਨ ਕੋਲ ਆਪ ਦੀ ਬੰਦੂਕ ਹੋਏ। ਇਹ ਬਿਲਕੁਲ ਨਹੀਂ ਸੈਕੰਡ ਅਮੈਂਡਮੈਂਟ ਗਾਰੰਟੀ ਕਰਦੀ। ਸੋ ਅੱਜ ਦੀ ਡੇਟ ਦੇ ਵਿੱਚ ਅਗਰ ਕੋਈ ਤੁਹਾਨੂੰ ਕਹਿੰਦਾ ਹੈ ਹਾਂਜੀ ਬਟ ਇਸ ਮੁਲਕ ਦੇ ਵਿੱਚ ਸੈਕੰਡ ਅਮੈਂਡਮੈਂਟ ਰਾਈਟ ਟੂ ਬੇਅਰ ਆਰਮਸ ਗਾਰੰਟੀ ਕਰਦੀ, ਉਹਨਾਂ ਨੂੰ ਕਹੋ ਤੁਸੀਂ ਚੰਗੀ ਤਰ੍ਹਾਂ ਸੈਕੰਡ ਅਮੈਂਡਮੈਂਟ ਪੜ੍ਹੀ ਵੀ ਹੈਗੀ? ਕੌਣ ਇਸ ਵੇਲੇ ਮਾਸ ਸ਼ੂਟਿੰਗ ਦੇ ਵਿੱਚ ਕੌਣ ਸ਼ੂਟਰ ਕਿਸੇ ਸਟੇਟ ਮਿਲਿਸ਼ੀਆ ਦਾ ਹਿੱਸਾ ਸੀਗਾ, ਕਿਸੇ ਆਰਗੇਨਾਈਜ਼ਡ ਯੂਨਿਟ ਦਾ ਹਿੱਸਾ ਸੀਗਾ? ਯੂਨਾਈਟਿਡ ਸਟੇਟਸ ਗਵਰਨਮੈਂਟ ਦੇ ਵਿੱਚ ਜਿੱਥੇ ਕਿੰਨੇ ਲੈਵਲਸ ਆਫ ਲਾਅ ਇਨਫੋਰਸਮੈਂਟ ਪਾਏ ਜਾਂਦੇ ਹੈ, ਲੋਕਲ ਲੈਵਲ, ਸਿਟੀ ਵਾਈਡ, ਸਕੂਲਸ ਦੀ ਆਪਣੀ ਲਾਅ ਇਨਫੋਰਸਮੈਂਟ ਹੁੰਦੀ ਹੈ ਜਿਸ ਤਰ੍ਹਾਂ ਟੈਕਸਿਸ ਦੇ ਵਿੱਚ ਸੀਗੀ, ਸਟੇਟ ਦੀ ਆਪਣੀ ਹੁੰਦੀ ਹੈ, ਸ਼ੈਰਿਫਸ ਡਿਪਾਰਟਮੈਂਟ ਹੁੰਦਾ ਹੈ, ਨੈਸ਼ਨਲ ਲੈਵਲ 'ਤੇ ਆਰਮੀ ਹੁੰਦੀ ਹੈ। ਉੱਥੇ ਕਿੱਥੇ ਸਟੇਟ ਮਿਲਿਸ਼ੀਆ ਐਗਜ਼ਿਸਟ ਵੀ ਕਰਦੀ ਹੈ। ਸੋ ਇਹ ਸੈਕੰਡ ਅਮੈਂਡਮੈਂਟ ਵਾਲਾ ਅਗਰ ਆਰਗੂਮੈਂਟ ਤੁਸੀਂ ਕੱਢ ਦਿਓ
ਤਾਂ ਫਿਰ ਕੀ ਰੁਕਾਵਟ ਹੈ? Of course, we love to say, always follow the money, right? ਜਿੱਥੇ ਪੈਸਾ ਹੈਗਾ ਉੱਥੇ ਤੁਹਾਡਾ ਜਵਾਬ। ਇਸ ਵੱਡੀ ਪ੍ਰੋਬਲਮ ਦੇ ਵਿੱਚ ਵੀ ਅਗਰ ਤੁਸੀਂ ਪੈਸੇ ਨੂੰ ਦੇਖੋ, ਸਭ ਤੋਂ ਜ਼ਿਆਦਾ ਪੈਸਾ ਜੋ ਗਨ ਰਾਈਟਸ ਗਰੁੱਪ ਹਨ, ਜਿਸ ਤਰ੍ਹਾਂ NRA ਬਾਰੇ ਅਸੀਂ ਤੁਹਾਨੂੰ ਪਹਿਲੇ ਵੀ ਦੱਸਿਆ ਸੀ, ਨੈਸ਼ਨਲ ਰਾਈਫਲ ਐਸੋਸੀਏਸ਼ਨ ਮਿਲੀਅਨਸ ਦੀ ਗਿਣਤੀ ਦੇ ਵਿੱਚ ਪੈਸੇ ਖਰਚਦੀ ਹੈ। ਲਾਅ ਮੇਕਰਸ ਨੂੰ, ਸੈਨੇਟਰਸ ਨੂੰ ਡੋਨੇਸ਼ਨਸ ਜਾਂਦੀਆਂ। ਦਿਸ ਇਜ਼ ਅ ਰੈਗੂਲਰ thing for the NRA, but ਕੁਝ ਪਿਛਲੇ ਸਾਲਾਂ ਦੇ ਵਿੱਚ record spending ਵੇਖਣ ਨੂੰ ਮਿਲੀ ਹੈ pro gun rights groups ਵੱਲੋਂ, like the NRA. In fact, ਅਗਰ ਅਸੀਂ ਕੁਝ numbers ਦੇਖੀਏ, ਹੈਰਾਨੀ ਮਹਿਸੂਸ ਹੁੰਦੀ ਹੈ ਕਿ 2020 ਤੋਂ ਹੀ ਅਸੀਂ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਅਗਲੀ ਸਲਾਈਡ ਦਿਖਾਉਣਾ ਚਾਹੁੰਦੀ ਹਾਂ ਜਿਹਦੇ ਵਿੱਚ ਇਹ numbers ਲਿਖੇ ਹੋਏ ਹੈ। 2020 ਦੇ ਵਿੱਚ ਜੋ NRA ਗਰੁੱਪ ਅਲੋਨ ਸੀਗਾ, ਜੋ ਕਿ ਸਿਰਫ ਇੱਕ ਗਰੁੱਪ ਹੈ, ਸਭ ਤੋਂ ਵੱਡਾ ਹੈ, ਬਟ ਹੋਰ ਵੀ ਗਨ ਰਾਈਟਸ ਗਰੁੱਪਸ ਹੈਗੇ, ਬਟ NRA ਨੇ ਹੀ ਸਿਰਫ ਤਾਂ ਸਿਰਫ $12 ਮਿਲੀਅਨ ਖਰਚ ਕੀਤੇ ਪ੍ਰੈਜ਼ੀਡੈਂਟ ਬਾਈਡਨ ਦੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਖਿਲਾਫ। $4.5 ਮਿਲੀਅਨ ਖਰਚ ਕੀਤੇ NRA ਨੇ 2020 ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਦੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਲਈ। ਹੁਣ ਸਵਾਲ ਤਾਂ ਇਹੀ ਉੱਠਦਾ ਨਾ ਕਿ NRA 12 ਮਿਲੀਅਨ ਪ੍ਰੈਜ਼ੀਡੈਂਟ ਬਾਈਡਨ ਨੂੰ ਹਰਾਉਣ ਲਈ ਕਿਉਂ ਖਰਚ ਕਰ ਰਹੀ ਹੈ? ਅਗਰ ਤੁਸੀਂ ਪਿਛਲੇ ਸਾਲ ਦੀ ਨੰਬਰਸ ਕੁਝ ਦੇਖੋ, ਗਨ ਰਾਈਟਸ ਗਰੁੱਪਸ ਨੇ 15 ਮਿਲੀਅਨ, ਆਲਮੋਸਟ 16 ਮਿਲੀਅਨ ਪੋਲੀਟੀਕਲ ਲੌਬੀਇੰਗ ਤੇ ਖਰਚ ਕੀਤੇ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਪੋਲੀਟੀਸ਼ੀਅਨਸ ਨੂੰ, ਜਿਨ੍ਹਾਂ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਇਹ ਪੈਸੇ ਜਾ ਰਹੇ ਹੈ, ਆਫ ਕੋਰਸ ਉਹਨਾਂ ਦੀ ਵੋਟ ਕਿਸ ਪਾਸੇ ਹੋਏਗੀ। ਐਂਡ ਅਗਰ ਅਸੀਂ ਇਸ ਸਾਲ ਦੇ ਨੰਬਰਸ ਵੇਖੀਏ, ਸਿਰਫ ਅੱਧਾ ਕੁ ਸਾਲ ਲੰਘਿਆ, ਜੂਨ ਦਾ ਮਹੀਨਾ ਚੱਲ ਰਿਹਾ, ਆਲਰੇਡੀ ਇਹੋ ਜਿਹੇ ਪ੍ਰੋ ਗਨ ਰਾਈਟਸ ਗਰੁੱਪਸ ਨੇ 4.5 ਮਿਲੀਅਨ ਖਰਚ ਆਲਰੇਡੀ ਕਰ ਲਿਆ ਹੈ ਇਸ ਸਾਲ ਲਈ। ਐਂਡ ਵੀ ਐਕਸਪੈਕਟ, ਸਾਨੂੰ ਉਮੀਦ ਹੈ ਕਿ ਹੋਰ ਵੀ ਇਹ ਨੰਬਰ ਵੱਡੀ ਗਿਣਤੀ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੇਗਾ ਬਾਈ ਦੀ ਐਂਡ ਆਫ ਦ ਈਅਰ। ਐਂਡ ਆਫ ਕੋਰਸ ਇਹ ਪੈਸੇ ਆਉਂਦੇ ਕਿੱਥੋਂ ਹੈ? ਫਰਮ ਦ ਸੇਲ ਆਫ ਗਨਸ। ਅਗਰ ਇਹ ਬੰਦੂਕਾਂ ਹਰ ਇੱਕ ਨੂੰ ਨਹੀਂ ਵੇਚੀਆਂ ਜਾਣਗੀਆਂ, ਹਰ ਇੱਕ ਨੂੰ ਨਹੀਂ ਐਕਸੈਸਿਬਲ ਹੋਣਗੀਆਂ, ਰਿਗਾਰਡਲੈਸ ਆਫ ਦੇਅਰ ਏਜ, ਰਿਗਾਰਡਲੈਸ ਆਫ ਦੇਅਰ ਮੈਂਟਲ ਹੈਲਥ, ਰਿਗਾਰਡਲੈਸ ਕਿ ਉਹਨਾਂ ਨੂੰ ਇੱਕ ਸਟੇਟ ਦੇ ਵਿੱਚ ਰੈੱਡ ਫਲੈਗ ਲਾਅ ਹੇਠ ਆਈਡੈਂਟੀਫਾਈ ਕੀਤਾ ਗਿਆ ਐਜ਼ ਏ ਥ੍ਰੈਟਨਿੰਗ ਇੰਡੀਵਿਜੂਅਲ, ਇਨ ਸਾਰੀ ਚੀਜ਼ਾਂ ਦੇ ਬਾਵਜੂਦ ਕੋਈ ਵੀ ਕਦੀ ਵੀ ਜਾ ਕੇ ਲੀਗਲੀ ਬੰਦੂਕ ਖਰੀਦ ਸਕਦਾ ਹੈ। ਇਸੇ ਕਰਕੇ ਪ੍ਰੋਫਿਟ ਬਣਦਾ ਹੈ, ਇਸੇ ਕਰਕੇ ਖਰਚਾ ਹੁੰਦਾ ਹੈ, ਪੋਲੀਟੀਕਲ ਲੌਬੀਇੰਗ ਦੇ ਬਜਟਸ ਸੈੱਟ ਹੁੰਦੇ ਹੈ। ਅਤੇ ਇਹੋ ਜਿਹੀ ਲੈਜਿਸਲੇਸ਼ਨ, ਜਿਸ ਤਰ੍ਹਾਂ ਦੀ ਲੈਜਿਸਲੇਸ਼ਨ ਅੱਜ ਹਾਊਸ ਦੇ ਵਿੱਚ ਪਾਸ ਹੋਈ ਹੈ ਗਨ ਐਕਸੈਸ ਨੂੰ ਕੰਟਰੋਲ ਕਰਨ ਦੀ, ਇਹੋ ਜਿਹੀ ਲੈਜਿਸਲੇਸ਼ਨ ਕਦੀ ਵੀ ਅੱਗੇ ਨਹੀਂ ਵੱਧ ਸਕਦੀ। ਅੱਜ ਅਸੀਂ ਥੋੜ੍ਹਾ ਜਿਹਾ ਇਹਦੇ ਬਾਰੇ ਹੋਰ ਜਾਣਕਾਰੀ ਲਵਾਂਗੇ। ਐਂਡ ਆਫ ਕੋਰਸ ਟਿਊਜ਼ਡੇ ਨੂੰ ਜੋ ਪ੍ਰਾਇਮਰੀਜ਼ ਹੋਈਆਂ, ਖਾਸ ਕਰ ਕੈਲੀਫੋਰਨੀਆ ਦੇ ਵਿੱਚ, ਉਹਨਾਂ ਦੇ ਬਾਰੇ ਵੀ ਗੱਲ ਕਰਾਂਗੇ। ਸਾਡੇ ਨਾਲ ਗੈਸਟ ਜੁੜੇ ਆ, ਤੁਸੀਂ ਵੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਕਾਫੀ ਸਾਰੀ ਚੀਜ਼ਾਂ ਤੁਹਾਡੇ ਨਾਲ ਅੱਜ ਅਸੀਂ ਡਿਸਕਸ ਕਰ ਰਹੇ ਹਾਂ। ਆਫ ਕੋਰਸ ਜੋ ਗਨ ਵਾਇਲੈਂਸ ਨੂੰ ਲੈ ਕੇ ਕੱਲ੍ਹ ਕੰਗਰੈਸ਼ਨਲ ਹੀਅਰਿੰਗ ਹੋਈ, ਉਹਦੇ ਬਾਰੇ ਵੀ ਜਾਣਕਾਰੀ ਤੁਹਾਨੂੰ ਸਾਰੀ ਅਸੀਂ ਦੇ ਚੁੱਕੇ ਹਾਂ, ਬਟ ਥੋੜ੍ਹੀ ਜਿਹੀ ਹੋਰ ਉਹਨੂੰ ਸਮਝਣ ਲਈ ਅਸੀਂ ਕੁਝ ਡਿਸਕਸ਼ਨਸ ਕਰਾਂਗੇ। ਬਟ ਮੋਸਟ ਇੰਪੋਰਟੈਂਟਲੀ ਇਹ ਬਹੁਤ ਇੱਕ ਇੰਪੋਰਟੈਂਟ ਇਲੈਕਟੋਰਲ ਈਅਰ ਚੱਲ ਰਿਹਾ, ਮਿਡ ਟਰਮ ਇਲੈਕਸ਼ਨਸ ਨਵੰਬਰ ਦੇ ਵਿੱਚ ਹੋਣ ਜਾ ਰਹੇ ਹੈ, ਅਤੇ ਉਨ ਮਿਡ ਟਰਮਸ ਤੋਂ ਪਹਿਲੇ ਕਾਫੀ ਸਾਰੀ ਸਟੇਟਾਂ ਦੇ ਵਿੱਚ ਪ੍ਰਾਇਮਰੀ ਇਲੈਕਸ਼ਨਸ ਆਲਰੇਡੀ ਜਾਰੀ ਹਨ। ਟਿਊਜ਼ਡੇ ਨੂੰ ਇਹੋ ਜਿਹੇ ਕਾਫੀ ਸਾਰੇ ਪ੍ਰਾਇਮਰੀ ਇਲੈਕਸ਼ਨਸ ਹੋਏ, ਐਂਡ ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਇੱਕ ਬਹੁਤ ਇੰਪੋਰਟੈਂਟ ਸੈਟ ਆਫ ਇਲੈਕਸ਼ਨ ਜੋ ਸਾਨੂੰ ਇੱਕ ਅੰਦਾਜ਼ਾ ਦੇ ਸਕਦੇ ਹੈ ਕਿ ਕੈਲੀਫੋਰਨੀਆ ਕਿਸ ਤਰ੍ਹਾਂ ਵੋਟਰਸ ਦੀ ਮਾਈਂਡਸੈਟ ਕਿਸ ਤਰ੍ਹਾਂ ਚੇਂਜ ਹੋ ਰਿਹਾ ਕੈਲੀਫੋਰਨੀਆ ਦੇ ਵਿੱਚ, ਐਂਡ ਨਵੰਬਰ ਲਈ ਸਾਨੂੰ ਕੀ ਜਾਣਕਾਰੀ ਬਾਰੇ ਅੰਦਾਜ਼ਾ ਹੋਣਾ ਚਾਹੀਦਾ। ਸੋ ਕੈਲੀਫੋਰਨੀਆ ਦੀ ਪ੍ਰਾਇਮਰੀਜ਼ ਨੂੰ ਥੋੜ੍ਹਾ ਜਿਹਾ ਸਮਝਣ ਲਈ ਅਤੇ ਹੋਰ ਕੁਝ ਸਾਡੇ ਨਾਲ ਡਿਸਕਸ਼ਨ ਕਰਨ ਲਈ ਅੱਜ ਸ਼ਾਮ ਦੇ ਗੈਸਟ ਸਾਨੂੰ ਜੁਆਇਨ ਕਰੇ ਫਰੋਮ ਦ ਗ੍ਰੇਟ ਸਟੇਟ ਆਫ ਕੈਲੀਫੋਰਨੀਆ। ਵੰਸ ਅਗੈਨ ਪਲੀਜ਼ ਜੁਆਇਨ ਮੀ ਇਨ ਵੈਲਕਮਿੰਗ ਟੂ ਦ ਪ੍ਰੋਗਰਾਮ ਅਮਰ ਸਿੰਘ ਸ਼ੇਰਗਿੱਲ ਜੀ। ਸਭ ਤੋਂ ਪਹਿਲੇ ਅਮਰ ਜੀ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਅਸ਼ਮੀਤਾ ਜੀ, ਥੈਂਕ ਯੂ ਫॉर ਹੈਵਿੰਗ ਮੀ।
So good to have you as always, Amarji. You're, California Democratic Party executive board member, and you represent the progressive wing. And लगातार तुसीं साडे नाल जुड़दे हो कैलिफोर्निया दे विच डेमोक्रेटिक पार्टी दा की स्थिति हैगी ओहदे बारे जानकारी देने लई. So I'm really glad you can join us in what is a very busy week for California Democrats indeed. Tuesday the primary to baad काफ़ी चीज़ां उभर के तुहाडे एजेंडे ते आ रही हैं, so we're really glad you could take some time out for us. सब तो पहले अमर जी, I'm going to get right to it, right? कैलिफोर्निया दे विच जो primaries हुए हैं, the early kind of reporting is telling us कि खास करके progressive wing ਲਈ जो democratic party ਦਾ progressive wing ਹੈ ਉਹਨਾਂ ਲਈ ਇਹ ਇੱਕ backlash ਦੇ ਤੌਰ ਤੇ ਵੇਖਿਆ ਜਾ ਰਿਹਾ ਹੈ ਜਿਸ ਤਰ੍ਹਾਂ ਵੋਟਰਸ ਨੇ ਆਪ ਦੇ ਬੈਲਟਸ ਕਾਸਟ ਕੀਤੇ ਹੈ. Whether it's the focus on crime and homelessness, whether it's the support of Rick Caruso, ਜੋ ਕਿ ਇੱਕ billionaire former Republican turned Democrat, Los Angeles ਦੀ ਮੇਅਰ ਦੀ ਸੀਟ ਲਈ ਕੰਟੈਸਟ ਕਰ ਰਿਹਾ ਹੈ, ਉਹਨਾਂ ਦੇ ਲਈ ਕਿੰਨੀ ਸਪੋਰਟ ਵੋਟਰਸ ਨੇ ਜ਼ਾਹਿਰ ਕੀਤੀ ਹੈ, or even the ouster of your district attorney. So there's a lot on the agenda. I'd love for you to matlab simple shabdan de vich ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਕੈਲੀਫੋਰਨੀਆ ਦੀ politics ਦੇ ਬਾਰੇ ਇੰਨੀ in depth ਜਾਣਕਾਰੀ ਨਹੀਂ ਹੈਗੀ. Tell us what's going on. ਪਹਿਲੀ ਚੀਜ਼ ਸਮਝਣੀ ਚਾਹੀਦੀ ਹੈ that the old saying that all politics is local. ਤੇ ਜਦੋਂ ਤੁਸੀਂ headline ਵੇਖਦੇ ਹੈਗੇ ਨਿਊਯਾਰਕ, ਨਿਊ ਜਰਸੀ, ਟੈਕਸਸ ਤੋਂ ਨਾ ਕੈਲੀਫੋਰਨੀਆ ਬਾਰੇ, you really don't get the true story. ਇਹ ਜਿਹੜੀ election ਹੁਣ ਖਤਮ ਹੋ ਚੁੱਕੀ ਹੈ ਨਾ, this is a primary election. So ਇਹਦੇ ਵਿੱਚ ਜਿਹੜੀ voter ਦੀ ਗਿਣਤੀ ਬਹੁਤ ਘੱਟ ਹੈ. This is going to be one of our smallest elections ever, with maybe less than 30% of the people voting. Wow. So when you look at these results in the primary, in key elections, ek bari fair honiya in November with the top two vote getters from this past week. So OJD election honi na, it's going to have a lot more progressives. AJD primary, it's a lot more, it tends to be more conservative, more Republican, older. When we get to November and it's about Congress and big issues, we will see a much more progressive and a younger electorate, and I think we're going to get some different results. So I'm glad you put that into perspective कि देखो इस election ਦੇ ਵਿੱਚ ਇੱਕ certain demographic vote ਪਾਉਂਦਾ ਹੈ, ਜਿਸ ਤਰ੍ਹਾਂ ਤੁਸੀਂ ਕਿਹਾ conservative leaning, tend to be on the older side of the spectrum, but ਫਿਰ ਵੀ ਕੈਲੀਫੋਰਨੀਆ ਦੇ ਵਿੱਚ crime and ਖਾਸ ਕਰਕੇ homelessness ਦੋ ਇਹ ਬਾਰ-ਬਾਰ ਇਹ ਮੁੱਦੇ ਉੱਭਰ ਕੇ ਅੱਗੇ ਆ ਰਹੇ ਹੈ. Would you say overall in California the sentiment across the board is prioritizing these issues, or you think it's just the demographic that voted this Tuesday जो ज़्यादा older side ते या conservative leaning है, सिर्फ उन्हां लिए ये मुद्दा हैगा homelessness ते crime नू लेके? Now let's be clear, crime and homelessness is a problem in California and in many other places across the country, but the headlines don't really tell the story. Is that property crimes, violent crimes in California are down. What we do have though is an increase in police spending on propaganda. So that jadon koi bhi idhan di crime hundi hai, they spend a lot more time and money making sure that these messages get out. Even in San Francisco, with a district attorney lost in a recall, it's less than 20% of the voters. And what the headlines don't say is that right across the river, in a bigger city, in Oakland, in Alameda County, we have a very progressive district attorney that's going to be elected. In Contra Costa County, also just across the river, we have another progressive district attorney who was being attacked by police, and she is also going to be re-elected. So, ਸਾਰਿਆਂ ਨੂੰ ਦੇਖਣਾ ਪਊਗਾ ਕਿ ਇੱਥੇ ਲੋਕਲੀ ਅਸਲੀਅਤ ਵਿੱਚ ਕੀ ਹੋ ਰਿਹਾ, ਤੇ ਤੁਹਾਡੀਆਂ ਹੈਡਲਾਈਨਸ ਨਾ ਜਿਹੜੇ ਕਲਿੱਕ ਲਈ, ਜਿਹੜੇ ਤੁਹਾਡੇ WhatsApp the viral Facebook University, yep. Yeah, because it's quite different what's actually going on in California.
Of course, and ground reality is, usually different than the big headlines जो सानू mainstream media ਦੇ ਵਿੱਚ ਵੇਖਣ ਨੂੰ ਮਿਲਦੀਆਂ. So I'm glad you can share some of that with us, especially being from Southern California, Los Angeles area ਦੇ ਵਿੱਚ ਕੀ ਕੁਝ ਹੋ ਰਿਹਾ ਉਹਦੇ ਬਾਰੇ ਤੁਸੀਂ ਸਾਨੂੰ ਥੋੜਾ ਦੱਸਿਆ. You talked about propaganda spending from law enforcement. Law enforcement ਦੇ ਉੱਤੇ ਇੱਕ ਕਾਫੀ ਸਖਤ ਨਜ਼ਰ ਇਸ ਵੇਲੇ ਪੂਰੇ ਮੁਲਕ ਦੀ ਹੈਗੀ, coming out of the horrific tragedy that unfolded in Uvalde, Texas. ਇਸ ਵੇਲੇ Department of Justice ਦੀ ਇੱਕ ਕਾਰਵਾਈ ਵੀ ਚੱਲ ਰਹੀ ਹੈ ਕਿ ਉੱਥੇ ਦੇ law enforcement network ਨੇ, police department ਤੇ ਸਕੂਲ ਦੇ police department ਨੇ ਕਿਸ ਤਰ੍ਹਾਂ ਉਸ mass shooting ਨੂੰ handle ਕੀਤਾ. But if we talk about the various headlines brewing this week regarding gun violence in general, the biggest is the congressional hearing that took place yesterday. सिर्फ कल दी ही ये hearing हुई है. आज House of Representatives ने एक gun rights package pass किया है. Once again, we know you're speaking obviously एक Democratic Party ਦੇ हिस्सेदार होने ਦੇ नाते ਤੁਸੀਂ बोल रहे हो, but फिर भी I'd love for you to tell us, in a country where mass shootings ਇੰਨੀ ਜ਼ਿਆਦਾ ਗਿਣਤੀ ਦੇ ਵਿੱਚ ਹੋ ਰਹੀਆਂ ਕਿ ਉਹਨਾਂ ਨੂੰ ਸਾਰਿਆਂ ਨੂੰ ਨਿਊਜ਼ ਕਵਰੇਜ ਤੱਕ ਵੀ ਨਹੀਂ ਮਿਲ ਰਹੀ, ਨਿੱਕੇ ਨਿੱਕੇ ਬੱਚਿਆਂ ਨੂੰ ਇੰਨੀ ਵੱਡੀ ਬੰਦੂਕਾਂ ਦੇ ਨਾਲ, ਮਤਲਬ they're being shredded. These guns are so horrific. Most Americans want these protections, but ਸਾਡੇ ਜੋ lawmakers ਹਨ ਉਹ ਇਹੋ ਜਿਹੇ bills ਅੱਗੇ ਵਧਾ ਨਹੀਂ ਪਾ ਰਹੇ. How do you explain that in layman's terms? Look, Americans value the right to bear arms. And us, especially, we understand what it means to have a shastra, right? But what's happening now is not American, and it doesn't represent Sikh or Punjabi values either. Having these guns in the hands of 18-year-olds before they can vote, before they can drink, we're giving them the types of weapons that only should be in war. And we have to make a change. But here's what we know. We talk a lot about controversy, but is ਗੱਲ ਤੇ ਸਾਡੇ Republicans ਤੇ Democrats ਜਿਹੜੇ ਵੋਟ ਚਾਹੁੰਦੇ ਕਾਫੀ agreement ਹੈਗੇ. Democrats and Republican voters will agree ਕਰਦੇ that there should be background checks. They will agree ਕਰਦੇ ਕਿ 18 ਸਾਲ ਤੋਂ ਥੱਲੇ ਤੁਹਾਨੂੰ ਦੀ ਬੰਦੂਕ ਖਰੀਦਣੀ ਨਹੀਂ ਚਾਹੀਦੀ. You should be allowed to. But the problem is only a few Republicans in the Senate. And that's what, the message we need to get out to everyone is that we need you to vote. If you're in Ohio, if you're in Wisconsin, if you're in Florida, Senate races are underway. In Pennsylvania and other places, you have to get out and vote for the Democrat if you want these slaughters to stop. And we know that when we reduce the availability of guns, these types of crimes stop. And when we talk about crime in general, increasing police doesn't stop crime. Police on the crime to baad. ਜੇ ਤੁਸੀਂ ਅਸਲੀ ਵਿੱਚ ਇਹ crime ਨੂੰ ਤੁਸੀਂ ਹਟਾਉਣਾ ਨਾ, ਲੋਕਾਂ ਨੂੰ ਕੰਮ ਚਾਹੀਦੇ ਆ. They need medical care, they need mental health care. ਜੇ ਤੁਸੀਂ ਪੈਸੇ ਉਸ ਜਗ੍ਹਾ ਤੇ ਰੱਖਦੇ ਨਾ, then you will have an automatic decrease in crime. Investing in more police, investing in more guns, solution. It's interesting you make that comparison, Amarji, because I have a couple of pieces of information जो पिछले 2-3 दिनों ਦੇ ਵਿੱਚ ਅੱਗੇ ਆ ਰਹੀ ਹੈ concerning Texas itself. So Texas has one of the lowest spendings per state on mental health resources for individuals. And agar ਅਸੀਂ law enforcement spending ਦੀ ਗੱਲ ਕਰੀਏ, in Uvalde, a majority of the small town's budget goes towards their law enforcement. ਫਿਰ ਵੀ police 70-80 ਮਿੰਟ ਤੱਕ ਆਪ ਦੇ heavily armed police officers ਨੂੰ ਉਸ ਸਕੂਲ ਦੇ ਵਿੱਚ ਨਹੀਂ ਅੰਦਰ send ਕਰ ਪਾਈ ਇੱਕ shooter ਨੂੰ ਰੋਕਣ ਲਈ. So the statistics are pretty clear on this, and I think they agree with what you're saying. We need to be spending more on domestic programs, less on law enforcement, and I want to talk about spending a little bit more. ਖਾਸ ਕਰਕੇ ਜਦੋਂ political lobby
lobbying ਦੀ ਗੱਲ ਆਉਂਦੀ ਹੈ, some interesting numbers are coming out regarding the NRA's spending as well, and ਇਹ ਵੀ ਚੀਜ਼ਾਂ factor ਹੁੰਦੀਆਂ you know for who you vote for basically, right? ਜਦੋਂ ਅਸੀਂ ਆਪ ਦੇ politicians ਲਈ vote cast ਕਰਦੇ ਹਾਂ, we should know who else is supporting them financially. ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ। ਅਮਰ ਜੀ ਪਲੀਜ਼ ਡੋਂਟ ਗੋ ਐਨੀਵੇਅਰ। ਵਿਊਅਰਸ ਤੁਸੀਂ ਵੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਬ੍ਰੇਕ ਤੋਂ ਬਾਅਦ ਕੁਛ ਉਸ ਸਪੈਂਡਿੰਗ ਬਾਰੇ ਅਸੀਂ ਜਾਣਕਾਰੀ ਲਵਾਂਗੇ ਜੋ ਨੰਬਰਸ ਤੁਹਾਨੂੰ ਪਹਿਲੇ ਵੀ ਦਿਖਾ ਰਹੇ ਸੀ। ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਜਦੋਂ ਪੋਲੀਟਿਕਸ ਦੀ ਗੱਲ ਆਉਂਦੀ ਹੈ, ਸ਼ਾਇਦ ਸਭ ਤੋਂ ਵੱਡਾ ਰੋਲ ਕਿਸੇ ਵੀ ਪੋਲੀਟੀਕਲ ਸਿਨੈਰੀਓ ਦੇ ਵਿੱਚ ਪੈਸਾ ਪਲੇ ਕਰਦਾ ਹੈ। ਐਂਡ ਜਦੋਂ ਅਸੀਂ ਗਨ ਲੌਬੀਇੰਗ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਮਿਲੀਅਨਸ, ਟੈਨਸ ਆਫ ਮਿਲੀਅਨਸ ਦੀ ਗਿਣਤੀ ਦੇ ਵਿੱਚ ਪੈਸਾ ਖਰਚ ਹੋ ਰਿਹਾ ਹੈ ਵੱਖ-ਵੱਖ ਕੈਂਡੀਡੇਟਸ ਨੂੰ ਸਪੋਰਟ ਕਰਨ ਲਈ। ਕੁਝ ਨੰਬਰਸ ਅਸੀਂ ਪਹਿਲੇ ਵੀ ਤੁਹਾਡੇ ਨਾਲ ਸ਼ੇਅਰ ਕੀਤੇ, ਬਟ ਇਹਨਾਂ ਦੇ ਬਾਰੇ ਐਂਡ ਆਉਣ ਵਾਲੇ ਇਲੈਕਸ਼ਨਸ ਦੇ ਵਿੱਚ ਸਾਨੂੰ ਇੱਕ ਵੋਟਰ ਦੇ ਤੌਰ 'ਤੇ ਕਿਸ ਤਰ੍ਹਾਂ ਇਹੋ ਜਿਹੀ ਲੌਬਿੰਗ ਬਾਰੇ ਸੋਚਣਾ ਚਾਹੀਦਾ, ਉਹਨੂੰ ਸਮਝਣ ਲਈ ਸਾਡੇ ਗੈਸਟ ਇੱਕ ਵਾਰੀ ਫਿਰ ਸਾਡੇ ਨਾਲ ਜੁੜੇ ਹੋਏ ਹੈ। ਅਮਰ ਸਿੰਘ ਸ਼ੇਰਗਿਲ ਜੀ, ਐਗਜ਼ੀਕਿਊਟਿਵ ਬੋਰਡ ਮੈਂਬਰ ਆਫ ਦੀ ਕੈਲੀਫੋਰਨੀਆ ਡੈਮੋਕ੍ਰੈਟਿਕ ਪਾਰਟੀ, ਵੈਲਕਮ ਬੈਕ। ਅਮਰ ਜੀ, ਤੁਸੀਂ ਯੂ ਨੋ ਯੂ ਆਰ ਵੈਰੀ ਫੈਮਿਲੀਅਰ ਵਿਦ ਦ ਪੋਲੀਟੀਕਲ ਸਿਸਟਮ, ਐਂਡ ਇਸ ਮੁਲਕ ਦੇ ਵਿੱਚ ਹੁਣ ਕਾਫੀ ਲੋਕਾਂ ਨੂੰ ਆਮ ਤੌਰ 'ਤੇ ਜਾਣਕਾਰੀ ਹੈਗੀ ਕਿ ਪੋਲੀਟੀਕਲ ਲੌਬਿੰਗ ਪੈਸੇ ਕਿਸ ਤਰ੍ਹਾਂ ਖਰਚ ਹੁੰਦੇ, ਬਟ ਫਿਰ ਵੀ the numbers are staggering ਜਦੋਂ ਅਸੀਂ gun lobbying ਦੇ ਕੁਛ expenses ਨੂੰ ਵੇਖਦੇ ਹਾਂ when it comes to political lobbying. We have some on the screen to share with our viewers, ਖਾਸ ਕਰਕੇ ਅਗਰ ਅਸੀਂ 2020 ਦੀ ਗੱਲ ਕਰੀਏ, President Biden versus President Trump, NRA ਨੇ ਸਿਰਫ ਤਾਂ ਸਿਰਫ ਪ੍ਰੈਜ਼ੀਡੈਂਟ ਬਾਈਡਨ ਦੇ ਖਿਲਾਫ ਐਡਸ ਰਨ ਕਰਨ ਲਈ 12 ਮਿਲੀਅਨ ਖਰਚ ਕੀਤੇ। ਐਂਡ NRA, National Rifle Association, is arguably one of the biggest, but just one gun rights organization. And 4.5 million President Trump ਨੂੰ support ਕਰਨ ਲਈ। The rest of the numbers are on the screen. ਇਸ ਸਾਲ ਵੀ spending record breaking spending ਹੋ ਰਹੀ ਹੈ। When people go to cast their vote, right, ਜਦੋਂ ਅਸੀਂ ਅਕਾਊਂਟੇਬਿਲਿਟੀ ਦੀ ਗੱਲ ਕਰਦੇ ਹਾਂ, ਆਪ ਦੇ elected officials ਤੋਂ ਅਕਾਊਂਟੇਬਿਲਿਟੀ ਲੈਣ ਦੀ ਗੱਲ ਕਰਦੇ ਹਾਂ, if voters personally feel ਕਿ gun rights ਦਾ issue, ਕਿ assault rifles ਵਰਗੀ ਬੰਦੂਕਾਂ ਆਮ ਮਾਮੂਲੀ ਲੋਕਾਂ ਦੇ ਹੱਥਾਂ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਜਾਂ ਬੈਕਗਰਾਊਂਡ ਚੈੱਕਸ, ਮੈਂਟਲ ਹੈਲਥ ਚੈੱਕਸ, ਰੈੱਡ ਫਲੈਗ ਲਾਜ਼, ਇਹੋ ਜਿਹੇ ਕਾਮਨ ਸੈਂਸ ਲਾਜ਼ ਉਹਨਾਂ ਦੇ ਸਿਟੀਜ਼ ਐਂਡ ਸਟੇਟਸ ਦੇ ਵਿੱਚ ਹੋਣੇ ਚਾਹੀਦੇ ਹੈ। ਹਾਊ ਸ਼ੁੱਡ ਦੇ ਹੋਲਡ ਦੇਅਰ elected officials accountable in light of this kind of spending? ਤੁਸੀਂ ਦੇਖਦੇ ਇੰਨਾ ਪੈਸਾ ਖਰਚ ਹੁੰਦਾ ਨਾ, ਇਹ ਪੈਸਾ ਰਿਪਬਲਿਕਨਸ ਨੂੰ ਖਰੀਦ ਸਕਦੇ ਆ, ਇਹ ਜਿਹੜੇ ਸੈਨੇਟ ਵਿੱਚ ਹੈ ਉਹਨਾਂ ਨੂੰ ਖਰੀਦ ਸਕਦੇ, ਬਾਈ ਵੋਟਸ ਇਨ ਕਾਂਗਰਸ, ਪਰ ਇੱਕ ਚੀਜ਼ ਉਹ ਨਹੀਂ ਖਰੀਦ ਸਕਦੇ, and that is your vote. Your vote is your own, and you have to vote Democrat if you want your children to be safe at schools. ਨੇ ਰਿਪਬਲਿਕਨਸ ਨੇ ਆਪਣਾ ਪੈਸਾ ਬਣਾਤਾ ਕਿ ਉਹਨਾਂ ਨੂੰ ਕੋਈ ਪ੍ਰਭਾਵ, ਜਿੰਨੇ ਮਰਜ਼ੀ ਆਪਣੇ ਨਿਆਣੇ ਮਰੀ ਜਾਣ ਆਪਣੇ ਸਕੂਲਾਂ 'ਚ ਇਹ ਗਨ ਸ਼ੂਟਿੰਗ ਕਰਕੇ ਨਾ, they are not going to make a change. And I know ਕਿ ਆਪਣੇ ਪੰਜਾਬੀ, that we think, you know, that the Democrats get into office, that, you know, we hear these noises about taxes are going to increase. ਮੈਂ ਆਪਣੇ ਜਿਹੜੀ ਘਰ ਦੀ economy ਮੈਂ ਆਪਣੇ protect ਕਰਨਾ. But here's the thing, the reason that your taxes are high is because Republicans refuse to tax the largest corporations in the country. If we want taxes to decrease, we must tax the super rich, the super huge corporations, not average families. If you vote Democrat, if you put Democrats into power, we will make schools safer, we will make communities safer, we will invest in jobs, we will invest in the things that actually assist your families. The Republicans right now are the party of no. No progress, as many guns as possible, they just don't care. So, you know, there are times when I criticize Democrats, maybe more than anybody else. But on these issues, as a progressive Democrat, there is just no comparison. Je tusi apne nyane le vote karna na, you must vote Democrat. We got to get rid of these 2 or 3 Republicans in the Senate
so that we can actually pass important legislation. Amarji, just on a quick side note, and I just want to get your opinion, do you think it's a matter of 2 or 3 individuals, or do you think this is a larger party stance? Because ਜਦੋਂ voting ਦੀ ਗੱਲ ਆਉਂਦੀ ਹੈ, Republican Party ਜ਼ਿਆਦਾਤਰ ਇਕਜੁੱਟ ਹੋ ਕੇ ਵੋਟ ਪਾਉਂਦੀ ਹੈ। ਜਦੋਂ ਵੀ ਕੋਈ ਵੀ ਇੱਕ ਇੰਡੀਵਿਜੂਅਲ ਉਸ ਪਾਰਟੀ ਲਾਈਨ ਤੋਂ ਹਟ ਕੇ ਆਪ ਦੇ ਕੋਈ ਵੀ ਖਿਆਲਾਤ ਜ਼ਾਹਿਰ ਕਰਦੇ ਆ, ਉਹਨਾਂ ਨੂੰ backlash face ਕਰਨਾ ਪੈਂਦਾ। There was one member of the Republican Party from New York, in fact, recently, ਜਿਨ੍ਹਾਂ ਨੇ ਇਹ ਜ਼ਾਹਿਰ ਕੀਤਾ ਸੀ ਪਬਲਿਕਲੀ, ਕਿਹਾ ਸੀ ਕਿ ਉਹ ਇਨ ਗਨ ਰਾਈਟਸ ਦੇ ਰਿਸਟ੍ਰਿਕਸ਼ਨਸ ਦੇ ਹੱਕ ਦੇ ਵਿੱਚ ਹੈਗੇ, ਐਂਡ ਉਹਨਾਂ ਨੂੰ ਬੇਸਿਕਲੀ ਪਾਰਟੀ ਤੋਂ ਧੱਕਾ ਦੇ ਕੇ ਕੱਢ ਦਿੱਤਾ ਗਿਆ। I believe he ended up resigning from his post. So do you feel that it is 1 or 2 individuals, or do you think that ਇੱਥੇ ਸਵਾਲ ਉੱਠਦਾ ਹੈ of the party overall? Now let's be clear. This is the entire Republican Party from top to bottom. They are not going to make any changes on gun control. They've committed to that. But we only need to get rid of 2 or 3 Republicans to shift the Senate. So ਜਦੋਂ ਅਸੀਂ ਕਹਿੰਦੇ ਹਾਂ ਕਿ ਇੱਕ ਦੋ Republican ਨੂੰ ਕੱਢ ਕੇ ਸਾਰਾ ਕੰਮ change ਹੋ ਸਕਦਾ, that's what we're talking about. Is that if we get rid of Republicans in the Senate, in Florida, in Ohio, in other specific states, we just need a couple to make a difference. Gee, always offering strategic advice. Thank you for that. And Ajj states that na tusi litta will be crucial in this year's midterm elections. Khas karke Midwest de vich na ke sirf gun rights nu lake, but access to reproductive care for women, among other things, is on the ballot. So very interesting stuff. Amarji, I know we don't have a lot of time with you, but you are partaking in a very interesting event, and ਉਹਨੂੰ ਲੈ ਕੇ ਕਾਫੀ ਤੁਹਾਨੂੰ ਹੋਰ ਵੀ ਚੀਜ਼ਾਂ ਇਸ ਵੇਲੇ encounter ਤੁਸੀਂ ਕਰ ਰਹੇ ਹੋ। So I want to show this flyer for this upcoming event that you are moderating, Modern Fascism from India to the US. ਇਸ event ਬਾਰੇ ਸਾਨੂੰ ਥੋੜਾ ਦੱਸੋ, and what kind of a response are you receiving already? When we talk about fascism matlab ki hai, it is an anti-democratic movement. So jo tusi dekh rahe hain around the world is where they're trying to get rid of elections or overturn elections, jahan ithe Trump Republican hon, jahan Modi hove, jahan Orban in Eastern Europe. What we're talking about is fascism. And the presentation that we have coming up within the California Democratic Party, this is not a foreign relations issue. ਕਈ ਵਾਰ ਇਸ ਸੋਚੋ ਯਾਰ ਕਿ ਉਹ ਤੁਸੀਂ ਇੰਡੀਆ ਦੀਆਂ ਗੱਲਾਂ ਬੰਦ ਕਰੋ, ਇੱਥੇ ਜਿਹੜੀ ਆ ਸਾਡੇ ਅਮਰੀਕਾ ਦੀ ਇਲੈਕਸ਼ਨ ਤੁਸੀਂ ਇਹ ਤਾਂ ਆਪਣੇ attention ਮਾੜਾ ਜਿਹਾ ਰੱਖੋ. But this is very much a American issue, because what we see more and more ਕਿ ਜਦ ਆਪਣੀ ਗਿਣਤੀ ਇੱਥੇ ਇੰਡੀਆ ਤੋਂ ਵਧੀ ਜਾਂਦੀ ਹੈ, we have Indian cultural problems appearing in the United States. So you've seen recently that Google was in the news about refusing to discuss caste issues. We have lawsuits by the state of California against tech companies regarding caste. We have more and more. We have the right-wing, fundamental, religio-fascists from India trying to control American elections. And they set up American nonprofits to protect India from here. And what we're going to be talking about in this program with leaders from, thought leaders from India and professors here, is how American institutions are being used to put Indian discrimination into our communities. So asi itte America aaye hain na oh cheezan chhadan lai, because now those problems are following us. And yes, there are some people on Twitter who are upset that we're talking about discrimination, and it makes some South Asians look bad. But what we need to understand is tusi eh galtiyan te tusi eh cheezan nu tusi eh chupa nahi sakde. But if we want to alleviate them, if we want to solve these issues, eh galt apni karni paini hai, and that's what we're going to start. Absolutely. Once again, all of the information for this upcoming event screen te likhi hui hai. Tusi partake kar rahe ho. You have some notable names as well joining you in this conversation. Agar koi judna chahanda hai, Monday 13 tareek nu 6 baje jud sakde. 6 baje Pacific, I'm assuming.
Yes, that's right. That's 6 Pacific. p.m. And Pacific. find me on Twitter, Amar Shergill CA, or just Google Amar Shergill. You'll find my Twitter account, and there'll be a link there to join the event. Wonderful. As always, Amarji, great talking with you. Thank you so much. ਤੁਸੀਂ ਆਪ ਦਾ perspective ਸਾਡੇ ਨਾਲ share ਕੀਤਾ in ਬਹੁਤ important topics ਤੇ, and we wish you and your party the best of luck. But it seems you have the strategy down packed, so we'll see how all of this plays out leading up to November. ਜ਼ਰੂਰ ਸਾਡੇ ਨਾਲ ਫਿਰ ਜੁੜੋ with any updates regarding California or the Democratic Party overall. Good having you. Have a good rest of your night. ਸਤਿ ਸ਼੍ਰੀ ਅਕਾਲ. That's all y'all do. Thank you. ਜੀ ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਕਿੱਥੇ ਨਾ ਜਾਓ। ਅੱਜ ਦੇ ਕੁਝ ਟੌਪਿਕਸ ਨੂੰ ਲੈ ਕੇ ਹੋਰ ਜਾਣਕਾਰੀ ਇੱਕ ਤੋਂ ਉਸ ਪਾਰ। ਅੱਜ ਅਸੀਂ ਇੱਕ ਵਾਰੀ ਫਿਰ ਤੁਹਾਡੇ ਨਾਲ ਪੋਲੀਟੀਕਲ ਇੰਗੇਜਮੈਂਟ, ਪੋਲੀਟੀਕਲ ਐਕਟਿਵਿਜ਼ਮ ਨੂੰ ਲੈ ਕੇ ਪ੍ਰੋਗਰਾਮ ਪੇਸ਼ ਕੀਤਾ। ਤੁਹਾਡੀ ਪੋਲੀਟੀਕਲ ਇੰਗੇਜਮੈਂਟ ਐਂਡ ਇਨਵੋਲਵਮੈਂਟ ਇਸ ਮੁਲਕ ਦੇ ਵੱਖ-ਵੱਖ ਇਸ਼ੂਜ਼ ਦੇ ਵਿੱਚ ਤੇ ਦਾਇਰਿਆਂ ਦੇ ਵਿੱਚ ਕਿੰਨੀ ਕੁ ਇੰਪੋਰਟੈਂਟ ਹੈ, ਤੁਸੀਂ ਉਹਨੂੰ ਇਸ ਰੀਸੈਂਟ ਮਾਸ ਸ਼ੂਟਿੰਗ ਐਪੀਡੈਮਿਕ ਦੇ ਨਜ਼ਰੀਏ ਤੋਂ ਵੇਖ ਸਕਦੇ ਹੋ। ਇਹ ਜੋ ਮਾਸ ਸ਼ੂਟਿੰਗ ਦਾ ਐਪੀਡੈਮਿਕ ਹੈਗਾ, ਕਿਸੇ ਨੂੰ ਵੀ ਕਦੀ ਵੀ ਛੂ ਸਕਦਾ ਹੈ। ਸਾਡੀ ਕਮਿਊਨਿਟੀ ਦੇ ਵਿੱਚ ਭਾਵੇਂ ਸਾਡੇ ਗੁਰਦੁਆਰੇ ਹੋਣ, ਜਿੱਥੇ ਸਾਡੀ ਕਮਿਊਨਿਟੀਜ਼ ਕੰਮ ਕਰਦੀਆਂ, ਵੱਸਦੀਆਂ, ਆਪ ਦੇ ਨਵੀਂ ਜ਼ਿੰਦਗੀਆਂ ਸ਼ੁਰੂ ਕਰਦੀਆਂ, ਉੱਥੇ ਹੋਣ, ਉੱਥੇ ਇਹ ਚੀਜ਼ ਅਫੈਕਟ ਕਰ ਰਹੀ ਹੈ। ਜਦੋਂ ਤੁਹਾਨੂੰ ਇਹ ਕਿਹਾ ਜਾਂਦਾ ਕਿ ਇਸ ਮੁਲਕ ਦੇ ਵਿੱਚ ਸੈਕੰਡ ਅਮੈਂਡਮੈਂਟ ਹੈਗੀ, ਕਿ ਇੱਥੇ ਇੱਕ ਕੌਨਸਟੀਟਿਊਸ਼ਨਲ ਗੈਰੰਟੀਡ ਹੱਕ ਹੈ ਤੁਹਾਡੇ ਲਈ ਕਿ ਤੁਸੀਂ ਇੱਕ ਬੰਦੂਕ ਰੱਖ ਸਕੋ, ਜ਼ਰੂਰ ਇਸ ਚੀਜ਼ ਨੂੰ ਸਮਝੋ ਕਿ ਇਹ ਜੋ ਆਰਗੂਮੈਂਟ ਹੈ ਨਾ ਕਿ ਸਿਰਫ ਗਲਤ ਹੈ, ਬਟ ਤੁਹਾਨੂੰ ਮੈਨੀਪੂਲੇਟ ਕੀਤਾ ਜਾ ਰਿਹਾ ਹੈ ਇਹ ਸੈਕੰਡ ਅਮੈਂਡਮੈਂਟ ਆਰਗੂਮੈਂਟ ਰਾਹੀਂ। ਬਿਕੋਜ਼ ਸੈਕੰਡ ਅਮੈਂਡਮੈਂਟ ਜਦੋਂ ਤੈਅ ਕੀਤੀ ਗਈ ਸੀ, ਉਸ ਵੇਲੇ ਲਾਅ ਇਨਫੋਰਸਮੈਂਟ ਦੀ ਕਮੀ ਸੀਗੀ ਇਸ ਮੁਲਕ ਦੇ ਵਿੱਚ, ਸਟੇਟ ਲੈਵਲ ਤੇ ਸਟੇਟਸ ਦੀ ਵੀ ਕਮੀ ਸੀਗੀ ਉਸ ਵੇਲੇ। ਸਟੇਟਸ ਵੀ 50 ਸਟੇਟਾਂ ਨਹੀਂ ਸੀਗੀਆਂ, ਬਟ ਉਸ ਵੇਲੇ ਸਟੇਟ ਲੈਵਲ ਮਿਲੀਸ਼ੀਆਜ਼ ਨੂੰ ਇਹ ਹੱਕ ਦਿੱਤਾ ਗਿਆ ਸੀ, ਨਾ ਕਿ ਹਰ ਇੱਕ ਇੰਡੀਵਿਜੂਅਲ 330-40 ਮਿਲੀਅਨ ਲੋਕਾਂ ਦੇ ਮੁਲਕ ਦੇ ਵਿੱਚ। ਐਂਡ ਜਦੋਂ ਤੁਸੀਂ ਇਹ ਆਰਗੂਮੈਂਟ ਐਨਕਾਊਂਟਰ ਕਰਦੇ ਹੋ, ਇਹ ਜ਼ਰੂਰ ਸਮਝੋ ਕਿ ਇਹ ਆਰਗੂਮੈਂਟ ਕਿੱਥੋਂ ਆ ਰਿਹਾ, ਕਿਸ ਫੰਡਿੰਗ ਕਰਕੇ ਇਹ ਆਰਗੂਮੈਂਟ ਤੁਹਾਡੇ ਅੱਗੇ ਰੱਖਿਆ ਜਾ ਰਿਹਾ ਹੈ, ਕੌਣ ਪੋਲੀਟੀਸ਼ੀਅਨਸ ਇਸ ਫੰਡਿੰਗ ਨੂੰ ਰਿਸੀਵ ਕਰ ਰਿਹਾ ਹੈ, ਕਿਸ ਪਾਸੇ ਪੈਸਾ ਲਗਾਇਆ ਜਾ ਰਿਹਾ ਹੈ, ਕਿੱਥੋਂ ਆ ਰਿਹਾ ਤੇ ਕਿਹਨਾਂ ਨੂੰ ਦਿੱਤਾ ਜਾ ਰਿਹਾ ਹੈ। ਜਿਸ ਤਰ੍ਹਾਂ ਵੀ ਤੁਸੀਂ ਆਪ ਦੀ ਵੋਟ ਪਾਣੀ ਹੈ ਨਵੰਬਰ ਦੇ ਵਿੱਚ ਜਾਂ ਉਸ ਤੋਂ ਪਹਿਲੇ ਪ੍ਰਾਇਮਰੀਜ਼ ਦੇ ਵਿੱਚ, ਸਭ ਤੋਂ ਪਹਿਲੇ ਤਾਂ ਵੋਟ ਜ਼ਰੂਰ ਪਾਓ, ਰਜਿਸਟਰ ਜ਼ਰੂਰ ਕਰੋ। ਵੋਟ ਪਾਉਣ ਦੇ ਸਮੇਂ ਇਹ ਜ਼ਰੂਰ ਪੁੱਛੋ ਕਿ ਜਿਸ ਇਲੈਕਟਿਡ ਅਫੀਸ਼ੀਅਲ ਲਈ ਤੁਸੀਂ ਵੋਟ ਪਾ ਰਹੇ ਹੋ, ਉਹਨਾਂ ਨੂੰ ਕਿੰਨਾ ਕੁ ਪੈਸਾ ਮਿਲਿਆ। ਇਹ ਜੋ ਨੰਬਰਸ ਤੁਸੀਂ ਸਕਰੀਨ 'ਤੇ ਵੇਖ ਰਹੇ ਹੋ, ਇਹਨਾਂ ਦੇ ਵਿੱਚੋਂ ਕਿੰਨੇ ਟੈਨਸ ਆਫ ਥਾਊਜ਼ੈਂਡਸ ਜਾਂ ਹੰਡਰਡਸ ਆਫ ਥਾਊਜ਼ੈਂਡਸ ਉਹਨਾਂ ਨੂੰ ਮਿਲੇ ਹੈ ਇਸ ਗਨ ਲੌਬੀ ਨੂੰ ਸਪੋਰਟ ਕਰਨ ਲਈ। ਕਿੰਨੇ ਬੱਚਿਆਂ ਦੀ ਜਾਨਾਂ ਗਈਆਂ, ਕਿੰਨੇ ਬਜ਼ੁਰਗਾਂ ਦੀ, ਕਿੰਨੇ ਆਮ ਮਾਮੂਲੀ ਲੋਕਾਂ ਦੀ ਜੋ ਸਿਰਫ ਗਰੋਸਰੀ ਸਟੋਰ ਗਏ ਸੀ ਜਾਂ ਗੁਰਦੁਆਰੇ ਗਏ ਸੀ ਜਾਂ ਸਕੂਲ ਗਏ ਸੀ, ਕਿੰਨੀ ਜਾਨਾਂ ਗਈਆਂ ਤਾਂ ਕਿ ਕਿਸੇ ਦੀ ਪ੍ਰੋਫਿਟ ਲਾਈਨ ਵੱਧ ਸਕੇ। ਇਸ ਸਵਾਲ ਦਾ ਜਵਾਬ ਜ਼ਰੂਰ ਪੁੱਛਿਓ ਵੋਟ ਪਾਉਣ ਤੋਂ ਪਹਿਲੇ, ਬਿਕੋਜ਼ ਭਾਵੇਂ ਸਾਡੇ ਕੋਲ ਮਿਲੀਅਨਸ ਆਫ ਡਾਲਰਸ ਨਾ ਹੋਣ ਗਨ ਲੌਬੀ ਦੀ ਤਰ੍ਹਾਂ, ਬਟ ਸਾਡੇ ਕੋਲ ਇੱਕ ਬਹੁਤ ਇੰਪੋਰਟੈਂਟ ਹੱਕ ਹੈਗਾ ਜੋ ਉਸ ਸੈਕੰਡ ਅਮੈਂਡਮੈਂਟ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੈ। ਉਹ ਹੈਗਾ ਸਾਡਾ ਰਾਈਟ ਟੂ ਵੋਟ, ਵੋਟ ਪਾਉਣ ਦਾ ਹੱਕ। ਇਸ ਮੁਲਕ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੱਕ ਤੁਹਾਡੇ ਕੋਲ, ਅਗਰ ਤੁਸੀਂ ਸਿਟੀਜ਼ਨ ਹੋ, ਵੋਟ ਪਾਉਣ ਦਾ ਹੈਗਾ। ਉਸ ਹੱਕ ਨੂੰ ਜ਼ਰੂਰ ਇਸਤੇਮਾਲ ਕਰੋ, ਰਜਿਸਟਰ ਕਰੋ। ਨਵੰਬਰ ਦੇ ਇਲੈਕਸ਼ਨਸ ਨੂੰ ਲੈ ਕੇ ਇਹ ਜੋ ਗਨ ਦਾ ਇਸ਼ੂ ਹੈ, ਅਫਕੋਰਸ ਇਹ ਬਾਰ-ਬਾਰ ਉਭਰ ਕੇ ਅੱਗੇ ਆਊਗਾ। ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਰਵਾਂਗੇ। ਇਸ ਕੰਗਰੈਸ਼ਨਲ ਹੀਅਰਿੰਗ ਨੂੰ ਲੈ ਕੇ ਹੋਰ ਕੁਝ ਅੱਗੇ ਵੱਧਦਾ ਹੈ ਜਾਂ ਜੋ ਗਨ ਪੈਕੇਜ ਹਾਊਸ ਆਫ ਰੈਪਰੈਜ਼ੈਂਟੇਟਿਵਸ ਡੈਮੋਕ੍ਰੈਟਿਕ ਮੈਜੋਰਿਟੀ ਵੱਲੋਂ ਪਾਸ ਕੀਤਾ ਗਿਆ, ਉਹਨੂੰ ਲੈ ਕੇ ਕੋਈ ਹੋਰ ਡਿਵੈਲਪਮੈਂਟਸ ਹੁੰਦੀਆਂ, ਈਵਨ ਦੋ ਇਸ ਵੇਲੇ ਲੱਗਦਾ ਸੈਨੇਟ ਉਹਨੂੰ ਨਹੀਂ, ਬਿਲਕੁਲ ਵੀ ਨਹੀਂ ਪਾਸ ਕਰੇਗੀ, ਉਹਦੇ ਬਾਰੇ ਵੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਸਾਡੇ ਗੈਸਟ ਦੇ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।